ਸਤਿੰਦਰ ਸਰਤਾਜ ਉੱਤੇ ਸਿਮੀ ਚਾਹਲ ਪਹਿਲੀ ਵਾਰ ਆਉਣਗੇ ਇਕੱਠੇ ਨਜ਼ਰ। ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੂਰੀ ਟੀਮ ਨਾਲ ਸਾਂਝੀ ਕੀਤੀਆਂ ਤਸਵੀਰਾਂ। ਫੈਨਸ ਬੋਲੇ ਸ਼ੁਕਰ ਹੈ ਨੀਰੂ ਬਾਜਵਾ ਤੋਂ ਪਰੇ ਹਟੇ। ਦਰਅਸਲ ਕਲਾਕਾਰ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੂਰੀ ਟੀਮ ਨਾਲ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ। ਇਸ ਫਿਲਮ ਦੀ ਖਾਸ ਗੱਲ ਇਹ ਹੈ ਕਿ ਅਕਸਰ ਸਤਿੰਦਰ ਸਰਤਾਜ ਨੀਰੂ ਬਾਜਵਾ ਨਾਲ ਨਜ਼ਰ ਆਉਂਦੇ ਸੀਗੇ, ਪਰ ਇਸ ਵਾਰ ਜਿਹੜੇ ਸਤਿੰਦਰ ਸਰਤਾਜ ਨੇ ਉਹ ਸਿੰਮੀ ਚਾਹਲ ਦੇ ਨਾਲ ਸਕਰੀਨ ਸ਼ੇਅਰ ਕਰਦੇ ਹੋਏ ਨਜ਼ਰ ਆਉਣਗੇ। ਦੱਸ ਦਈਏ ਕਿ ਸਤਿੰਦਰ ਸਰਤਾਜ ਅਤੇ ਸਿੰਮੀ ਦੀ ਨਵੀਂ ਪੰਜਾਬੀ ਫਿਲਮ ਦਾ ਨਾਮ ਹੈ ਹੁਸ਼ਿਆਰ ਸਿੰਘ, ਜਿਸ ਨੂੰ ਉਹਦੇ ਪ੍ਰਤਾਪ ਸਿੰਘ ਨਿਰਦੇਸ਼ਿਤ ਕਰਨਗੇ, ਜੋ ਇਸ ਤੋਂ ਪਹਿਲਾਂ ਬਹੁਤ ਬਹੁਚਰਚਿਤ ਅਤੇ ਅਰਥ ਭਰਪੂਰ ਫਿਲਮਾਂ ਦਾ ਵੀ ਨਿਰਦੇਸ਼ਨ ਕਰ ਚੁੱਕੇ ਨੇ। ਉਮਜੀਤ ਸਿਨੇ ਅਵਾਰਡ ਅਤੇ ਸਰਤਾਜ ਫਿਲਮਸ ਵੱਲੋਂ ਨਿਰਮਿਤ ਕੀਤੀ ਜਾ ਰਹੀ ਇਹ ਫਿਲਮ ਵਿੱਚ ਸਤਿੰਦਰ ਸਰਤਾਜ ਅਤੇ ਸਿੰਮੀ ਚਹਿਲ ਲੀਡ ਜੋੜੀ 'ਤੇ ਨਜ਼ਰ ਆਉਣਗੇ, ਜੋ ਕਿ ਪਹਿਲੀ ਵਾਰ ਇਕੱਠਿਆਂ ਵੀ ਨਜ਼ਰ ਆਉਣ ਵਾਲੇ ਨੇ। ਤਾਂ ਇਹਨਾਂ ਤੋਂ ਇਲਾਵਾ ਬੀ ਐਨ ਸ਼ਰਮਾ, ਰਾਣਾ ਰਣਵੀਰ, ਮਲਕੀਤ ਰੋਣੀ, ਸਰਦਾਰ ਸੋਹੀ, ਸੀਮਾ ਕੌਸ਼ਲ, ਸੁਖਵਿੰਦਰ ਰਾਜਬੁੱਟਨ, ਨਵਦੀਪ ਕਲੇਰ, ਪਵਨ ਜੌਹਲ, ਮੰਜੂ ਮਾਹਲ, ਜਸ਼ਨਜੀਤ ਗੋਸ਼ਾ ਆਦਿ ਵੀ ਮਹੱਤਵਪੂਰਨ ਕਿਰਦਾਰ ਅਦਾ ਕਰਨਗੇ। ਦੱਸ ਦਈਏ ਕਿ ਫਿਲਮ ਦਾ ਲੇਖਕ ਜਗਦੀਪ ਸਿੰਘ ਵੜਿੰਗ ਕਰ ਰਹੇ ਨੇ, ਜੋ ਇਸ ਤੋਂ ਪਹਿਲਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਨਾਲ ਵੀ ਬਤੌਰ ਲੇਖਕ ਜੁੜੇ ਹੋਏ ਨੇ। ਹਾਲਾਂਕਿ ਇਹਨਾਂ ਤਸਵੀਰਾਂ ਉੱਪਰ ਪ੍ਰਸ਼ੰਸਕ ਇਹ ਕਮੈਂਟ ਕਰ ਰਹੇ ਨੇ ਕਿ ਸ਼ੁਕਰ ਹੈ ਨੀਰੂ ਬਾਜਵਾ ਤੋਂ ਸਤਿੰਦਰ ਸਰਤਾਜ ਪਰੇ ਹਟੇ, ਕਿਉਂਕਿ ਅਕਸਰ ਜਿਹੜੇ ਕਿ ਸਤਿੰਦਰ ਸਰਤਾਜ ਨੇ ਉਹ ਨੀਰੂ ਬਾਜਵਾ ਦੇ ਨਾਲ ਨਜ਼ਰ ਆਉਂਦੇ ਨੇ ਗਾਣਿਆਂ ਵਿੱਚ, ਫਿਲਮਾਂ ਦੇ ਵਿੱਚ, ਪਰ ਹੁਣ ਫੈਨਸ ਇਸ ਗੱਲ ਦਾ ਸ਼ੁਕਰ ਕਰ ਰਹੇ ਨੇ ਕਿ ਉਹ ਹੁਣ ਸਿੰਮੀ ਚਾਹਲ ਦੇ ਨਾਲ ਸਕਰੀਨ ਸ਼ੇਅਰ ਕਰਨਗੇ। ਸਤਿੰਦਰ ਸਰਤਾਜ ਉੱਤੇ ਸਿੰਮੀ ਚਾਹਲ ਪਹਿਲੀ ਵਾਰ ਆਉਣਗੇ ਇਕੱਠੇ ਨਜ਼ਰ। ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੂਰੀ ਟੀਮ ਨਾਲ ਸਾਂਝੀ ਕੀਤੀਆਂ ਤਸਵੀਰਾਂ। ਫੈਨਸ ਬੋਲੇ ਸ਼ੁਕਰ ਹੈ ਨੀਰੂ ਬਾਜਵਾ ਤੋਂ ਪਰੇ ਹਟੇ। ਦਰਅਸਲ ਕਲਾਕਾਰ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੂਰੀ ਟੀਮ ਨਾਲ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ। ਇਸ ਫਿਲਮ ਦੀ ਖਾਸ ਗੱਲ ਇਹ ਹੈ ਕਿ ਅਕਸਰ ਸਤਿੰਦਰ ਸਰਤਾਜ ਨੀਰੂ ਬਾਜਵਾ ਨਾਲ ਨਜ਼ਰ ਆਉਂਦੇ ਸੀਗੇ, ਪਰ ਇਸ ਵਾਰ ਜਿਹੜੇ ਸਤਿੰਦਰ ਸਰਤਾਜ ਨੇ ਉਹ ਸਿੰਮੀ ਚਾਹਲ ਦੇ ਨਾਲ ਸਕਰੀਨ ਸ਼ੇਅਰ ਕਰਦੇ ਹੋਏ ਨਜ਼ਰ ਆਉਣਗੇ। ਦੱਸ ਦਈਏ ਕਿ ਸਤਿੰਦਰ ਸਰਤਾਜ ਅਤੇ ਸਿੰਮੀ ਦੀ ਨਵੀਂ ਪੰਜਾਬੀ ਫਿਲਮ ਦਾ ਨਾਮ ਹੈ ਹੁਸ਼ਿਆਰ ਸਿੰਘ, ਜਿਸ ਨੂੰ ਉਹਦੇ ਪ੍ਰਤਾਪ ਸਿੰਘ ਨਿਰਦੇਸ਼ਿਤ ਕਰਨਗੇ, ਜੋ ਇਸ ਤੋਂ ਪਹਿਲਾਂ ਬਹੁਤ ਬਹੁਚਰਚਿਤ ਅਤੇ ਅਰਥ ਭਰਪੂਰ ਫਿਲਮਾਂ ਦਾ ਵੀ ਨਿਰਦੇਸ਼ਨ ਕਰ ਚੁੱਕੇ ਨੇ। ਉਮਜੀਤ ਸਿਨੇ ਅਵਾਰਡ ਅਤੇ ਸਰਤਾਜ ਫਿਲਮਸ ਵੱਲੋਂ ਨਿਰਮਿਤ ਕੀਤੀ ਜਾ ਰਹੀ ਇਹ ਫਿਲਮ ਵਿੱਚ ਸਤਿੰਦਰ ਸਰਤਾਜ ਅਤੇ ਸਿੰਮੀ ਚਹਿਲ ਲੀਡ ਜੋੜੀ 'ਤੇ ਨਜ਼ਰ ਆਉਣਗੇ, ਜੋ ਕਿ ਪਹਿਲੀ ਵਾਰ ਇਕੱਠਿਆਂ ਵੀ ਨਜ਼ਰ ਆਉਣ ਵਾਲੇ ਨੇ। ਤਾਂ ਇਹਨਾਂ ਤੋਂ ਇਲਾਵਾ ਬੀ ਐਨ ਸ਼ਰਮਾ, ਰਾਣਾ ਰਣਵੀਰ, ਮਲਕੀਤ ਰੋਣੀ, ਸਰਦਾਰ ਸੋਹੀ, ਸੀਮਾ ਕੌਸ਼ਲ, ਸੁਖਵਿੰਦਰ ਰਾਜਬੁੱਟਨ, ਨਵਦੀਪ ਕਲੇਰ, ਪਵਨ ਜੌਹਲ, ਮੰਜੂ ਮਾਹਲ, ਜਸ਼ਨਜੀਤ ਗੋਸ਼ਾ ਆਦਿ ਵੀ ਮਹੱਤਵਪੂਰਨ ਕਿਰਦਾਰ ਅਦਾ ਕਰਨਗੇ। ਦੱਸ ਦਈਏ ਕਿ ਫਿਲਮ ਦਾ ਲੇਖਕ ਜਗਦੀਪ ਸਿੰਘ ਵੜਿੰਗ ਕਰ ਰਹੇ ਨੇ, ਜੋ ਇਸ ਤੋਂ ਪਹਿਲਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਨਾਲ ਵੀ ਬਤੌਰ ਲੇਖਕ ਜੁੜੇ ਹੋਏ ਨੇ। ਹਾਲਾਂਕਿ ਇਹਨਾਂ ਤਸਵੀਰਾਂ ਉੱਪਰ ਪ੍ਰਸ਼ੰਸਕ ਇਹ ਕਮੈਂਟ ਕਰ ਰਹੇ ਨੇ ਕਿ ਸ਼ੁਕਰ ਹੈ ਨੀਰੂ ਬਾਜਵਾ ਤੋਂ ਸਤਿੰਦਰ ਸਰਤਾਜ ਪਰੇ ਹਟੇ, ਕਿਉਂਕਿ ਅਕਸਰ ਜਿਹੜੇ ਕਿ ਸਤਿੰਦਰ ਸਰਤਾਜ ਨੇ ਉਹ ਨੀਰੂ ਬਾਜਵਾ ਦੇ ਨਾਲ ਨਜ਼ਰ ਆਉਂਦੇ ਨੇ ਗਾਣਿਆਂ ਵਿੱਚ, ਫਿਲਮਾਂ ਦੇ ਵਿੱਚ, ਪਰ ਹੁਣ ਫੈਨਸ ਇਸ ਗੱਲ ਦਾ ਸ਼ੁਕਰ ਕਰ ਰਹੇ ਨੇ ਕਿ ਉਹ ਹੁਣ ਸਿੰਮੀ ਚਾਹਲ ਦੇ ਨਾਲ ਸਕਰੀਨ ਸ਼ੇਅਰ ਕਰਨਗੇ।